हेलो दोस्तों, की हाल चाल है? तो आस करते तुम सारे ठीक ठाक होवोगे। मैं ना कल मरकातो तो जो आई तो वीडियो कुछ ज़्यादा लंबी हो जानी सी, 25 मिनट दे, इस करके मैं हाफ हाफ अपलोड की है। एक पार्ट कल मैं जो मरकातो गई सी घूमया सी वो कल मैं अपलोड कर दिता सी, ते आज हैगा है शुक्रवार। तो हूँ मैं कल मरकातो तो आके की बनाया सी, तो मैं की लिया सी वो वीडियो मैं आज हम अपलोड करनी हूँ, तुम देख लो है। तो जब तक मैं कूड़ा अपना सामभ लव, कूड़ा मतलब कि बस प्लास्टिक दोतल आ प्लास्टिक इदा दे ना ये बस वाला कूड़ा, तो तुम देखो वीडियो इंजॉय करो। किन्ना जायंट टाए वाला जुक्का, इतने इटालियन में जुक्का कहते हैं, पंजाबी में मिठा कद्दू, मिठा कद्दू ही कहते हैं। असी आए हैं मीट वाली शॉप से, इतने बनिया बनाया भी मीट मिलता है, आ बना के रखा हुआ है। सब्जियां भी सारिया मिलदियां हैं बनिया बनाई, पर महंगा बहुत आ इस दुकान से, जड़ा बनिया समान होता है ना खाने वाला। इतने तो हूँ हल्दी भी मिलन लग पी है, हल्दी भी आती है, पर यह हल्दी नहीं हैगी, कढ़ी ले पाउडर आ सारे, मिक्सर ओस्टी ले आ साले, तो कुरकुमा यह हैगा नमक तो हल्दी वाला, जिदा लून दे विच हल्दी मिक्स की तो पता ही है आपां नूं ना की है, बे लीव्स आ भी पता है। सो यह हैगा इटालियन हर्ब, लाल मिर्च। फर्स्ट टाइम इन इटली साले रोसा दल हिमालय, अपने लाल नमक नहीं होंगे जड़िया डलिया जी होंगे पीस के आप घर में रखी दा या, वो वाला भी इतने आ गया या। घर आ गया वो मरकातो वाला समान, वो मेरी बेडशीट, तो ये इंडियन शॉप तो समान लिया सी। हूँ बारी है कुकिंग करन दी, आते आते असी मीट लैके मिंस्ड मीट, ये बदामा का पाउडर बना रहा है। पता नहीं जो भी मैं वीडियो बना लगती ना मेरे को लफ्ज़ उपर नीचे हो जाते हैं, जाने कि मैं कन्फ्यूज़ हो जाती है बोलने लिए। स्पगैटी पाना है, यह पाउडर बना लिया बदामा का, तो हूँ मैं लसन माड़ा जहा बरीक जहा करना मशीन के। पास्ता जड़ा ऑलिव ऑयल में ही वधिया बनता है, सही गल दसा तो तुम सारे। लसन नू 20-30 सैकेंड फ्राई करना है, फ्राई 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 फ्राई। इहदे विच जाएगी हुण टमैटो सॉस प्यूरे, टमैटो प्यूरे आएगा लिए। ओके, नमक स्वाद अनुसार, काली मिर्च, ये वाली ओरेगानो, मिक्स इट, इसको मिक्स करके और तकरीबन 15 मिनट नू तो मैं इदे ही रखना है सेक दे उपर। ये मैं एक लिया सी प्याज, बिल्कुल समॉल साइज का सी, ते दो ले सी लसन दे पीसिस, ते उन्हां नू चंगी तरह मिक्सी विच ग्रेट कर लिया है। नमक इहदे विच स्वाद अनुसार थोड़ा जिहा होर, इहदे विच वी ओरेगानो पा दिंदी आ मैक वास्ते, बहुत सोहना मैक आउंदा इहदा, खास करके मैनू बहुत पसंद है। और इहदे विच ऐड करनी है थोड़ियां जिहियां लाल मिर्च, सारे सी सी करनगे खा के, ते एक अंडा, मिक्स करन करन तो बाद मिलती। वैसे तो इहनू वाइनिंग करने लई मैं मैदा सॉरी एग पा दिता है, तो हूँ मैं एक चम्मच थोड़ा जिहा होर 1.5 चम्मच ये मैं हूँ पाया
ਆਪਣਾ ਜਿਹੜਾ ਕਰਿਆਟੀ ਹੁੰਦੀ ਆ ਬੇਸਣ ਹੁੰਦੀ ਪਕੌੜੇ ਬਣਾਉਣ ਵਾਲੀ, ਉਹ ਆਪਣੀ ਮਰਜ਼ੀ ਆ। ਫਰੀਨਾ ਜ਼ੈਰੋ ਜ਼ੈਰੋ ਮਤਲਬ ਕਿ ਮੈਦਾ ਵੀ ਪਾ ਸਕਦੇ ਹਾਂ, ਇੱਥੇ ਫਰੀਨਾ ਜ਼ੈਰੋ ਜ਼ੈਰੋ ਮੈਦੇ ਨੂੰ ਕਹਿੰਦੇ ਆ। ਆਪਣੀ ਮਰਜ਼ੀ, ਆਪਾਂ ਇਹਦੇ ਵਿੱਚ ਕੋਰਨਫਲੋਰ ਨਹੀਂ ਹੁੰਦਾ ਹੈ ਨਾ, ਉਹ ਵੀ ਪਾ ਸਕਦੇ ਹਾਂ। ਸੱਚ ਯਾਦ ਭੁੱਲ ਗਿਆ, ਇਹ ਵਾਲੀ ਲੈ ਕੇ ਆਈ ਮੈਂ, ਇਹਦੇ ਵਿੱਚ ਇੱਦਾਂ ਛੋਟੇ ਛੋਟੇ ਪੀਸਿਸ ਹੁੰਦੇ ਆ ਹੈ ਨਾ, ਇਹ ਜਿੱਦਾਂ ਖਾਣੇ ਨੂੰ ਹੋਰ ਜ਼ਿਆਦਾ ਟੇਸਟੀ ਬਣਾ ਦਿੰਦੀ ਆ। ਹੁਣ ਮੈਂ ਪਾਸਤੇ ਵਿੱਚ ਜਿਹੜੀ ਸੂਗੋ ਰੱਖੀ ਆ ਉਹਦੇ ਵਿੱਚ ਪਾਉਣਾ, ਅੱਧੀ ਪਾਉਣ ਲੱਗੀ ਆ ਮੈਂ, ਕਿਉਂਕਿ ਲੂਣ ਮੈਂ ਪਹਿਲੇ ਪਾ ਦਿੱਤਾ ਇਹਦੇ ਵਿੱਚ, ਜੇ ਮੈਂ ਹੋਰ ਪਾ ਸਾਰੀ ਪਾ ਦਿੱਤੀ ਤਾਂ ਫਿਰ ਲੂਣ ਜ਼ਿਆਦਾ ਹੋ ਜਾਣਾ ਆ। ਸ਼ਿਮਲਾ ਮਿਰਚਾਂ ਦੇ ਨਾ ਇੱਦਾਂ ਗੋਲ ਪੀਸ ਕਰਕੇ, ਹੁਣ ਇਹਦੇ ਵਿੱਚ ਮੈਂ ਮੀਟ ਭਰਨਾ, ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕਿੱਦਾਂ ਕਰਨਾ ਹੈ। ਨੈਕਸਟ ਬਸ ਇੱਦਾਂ ਭਰੀ ਜਾਣਾ ਮੀਟ ਇਹਦੇ ਵਿੱਚ। ਸ਼ਿਮਲਾ ਮਿਰਚਾਂ ਭਰ ਰਹੀ ਹਾਂ ਮੈਂ, ਇਹਨੂੰ ਹੁਣ ਮੈਂ ਓਵਨ ਵਿੱਚ ਲਾਉਣਾ ਆ ਤਕਰੀਬਨ ਅੱਧੇ ਘੰਟੇ ਲਈ, 30-35 ਮਿੰਟ ਲਈ 180 ਡਿਗਰੀ 'ਤੇ। ਇਹ ਥੋੜ੍ਹਾ ਜਿਹਾ ਲੈਫਟ ਓਵਰ ਬਚ ਗਿਆ ਆ, ਅਤੇ ਇਹਦੀਆਂ ਹੁਣ ਮੈਂ ਨਾ ਮੀਟ ਬੋਲਸ ਬਣਾ ਕੇ ਫਰਾਈ ਕਰਕੇ, ਅਤੇ ਜਿਹੜੀ ਮੈਂ ਪਾਸਤੇ ਵਾਸਤੇ ਸਪਗੈਟੀ ਵਾਸਤੇ ਸੋਸ ਟਮੈਟੋ ਸੌਸ ਰੱਖੀ ਨਾ ਬਣਨੀ, ਉਹਦੇ ਵਿੱਚ ਫਿਰ ਮੈਂ ਇਹ ਪਾ ਦਿੰਦੀ ਹਾਂ। ਬਸ ਇੱਦਾਂ ਇਹਦੀਆਂ ਬੋਲਸ ਬਣਾਈ ਜਾਣੀਆਂ ਹੈ ਛੋਟੀਆਂ ਛੋਟੀਆਂ। ਹਲਕੇ ਹਲਕੇ ਹੱਥਾਂ ਦੇ ਨਾਲ ਦੇਖ ਲਓ ਜੀ, ਮਰਕਾਤੋ ਤੋਂ ਆ ਕੇ ਮੈਂ ਬੈਠੀ ਨਹੀਂ, ਬਿਲਕੁਲ ਵੀ ਨਹੀਂ ਬੈਠਦੀ ਹੁੰਦੀ। ਜਦੋਂ ਵੀ ਮੈਂ ਕਿਤੇ ਬਾਹਰ ਜਾਵਾਂ ਹੈ ਨਾ, ਮੈਂ ਆ ਕੇ ਮੈਨੂੰ ਹੁੰਦਾ ਆ ਕਿ ਮੈਂ ਫਟਾਫਟ ਰੋਟੀ ਬਣਾ ਕੇ ਇਹਨਾਂ ਨੂੰ ਖਿਲਾ ਦੇਵਾਂ, ਗਾਲਾਂ ਤੋਂ ਬਚਣ ਤੋਂ ਪਹਿਲਾਂ ਕਿ ਗਾਲਾਂ ਪੈਣ, ਇਸ ਤੋਂ ਪਹਿਲਾਂ ਇਹਨਾਂ ਦਾ ਢਿੱਡ ਭਰ ਦਿੱਤਾ ਜਾਵੇ। ਚੱਕਰ ਆ ਰਹੇ ਹੈ ਮੁਝੇ, ਚੱਕਰ ਆਉਂਦੇ ਹੀ ਨੇ ਭਾਂਡੇ ਦੇਖ ਕੇ। ਹਲੇ ਜਿਹੜੇ ਹੋਰ ਲੰਚ ਵਾਲੇ ਹੋਣੇ ਆ ਮਰਕਾਤੋ ਦੇ ਚੱਕਰ ਵਿੱਚ, ਸਵੇਰੇ ਚਾਹ ਵਾਲੇ ਭਾਂਡੇ ਰਹਿ ਕੇ ਆ ਹੁਣ ਆ ਕੇ ਖਰਾਬ ਕਰਦੇ ਹਾਂ। ਹਾਏ ਰੱਬਾ। ਓਕੇ ਜੀ, ਮੀਟ ਬੋਲਸ ਰੈਡੀ, ਅਤੇ ਇਹ ਸਿੱਧੀਆਂ ਹੁਣ ਨਾ ਮੈਂ ਜਿਹੜੀ ਆ ਪਾਸਤੇ ਵਾਸਤੇ ਸੌਸ ਰੱਖੀ ਆ ਉਹਦੇ ਵਿੱਚ ਪਾਈ ਜਾਣੀ ਆ। ਇੱਥੇ ਨੇੜਾ ਆਉਂਦਾ ਰਹਿੰਦਾ ਕਿਚਨ ਵਿੱਚ, ਮੈਂ ਤੁਹਾਨੂੰ ਦੱਸਦੀ ਹਾਂ ਕਿਉਂ। ਅਤੇ ਸੌਸ ਰੈਡੀ ਹੋ ਗਈ ਆ, ਤਕਰੀਬਨ ਅੱਧਾ ਘੰਟਾ ਹੋ ਗਿਆ, ਬਿਲਕੁਲ ਲੋਅ ਗੈਸ ਕੀਤੀ ਸੀ ਮੈਂ, ਕਿਉਂਕਿ ਜਿਹੜਾ ਬਲਬ ਲੱਗਾ ਆ ਉਹ ਕਿਚਨ ਦੇ ਸੈਂਟਰ ਵਿੱਚ ਲੱਗਾ ਆ, ਅਤੇ ਜਿਹੜੀ ਮੇਰੀ ਨਾ ਜਿੱਥੇ ਗੈਸ 'ਤੇ ਮੈਂ ਪਕਾਉਂਦੀ ਹਾਂ ਖਾਣਾ ਉਹ ਕੰਧ ਦੇ ਨਾਲ ਆ। ਅਤੇ ਸ਼ਿਮਲਾ ਮਿਰਚਾਂ ਵੀ ਪੱਕ ਗਈਆਂ ਆ, ਅੱਧਾ ਘੰਟਾ ਲੱਗਾ ਇਹਨਾਂ ਨੂੰ ਪੱਕਣ ਵਿੱਚ, ਅਤੇ ਹੁਣ ਮੈਂ ਇੱਥੇ ਹੈ ਨਾ ਰੱਖ ਦੂੰਗੀ, ਕਿਉਂਕਿ ਹਲੇ ਅਸੀਂ ਮੋਰ ਵਾਲੇ ਸਕੂਲ ਤੋਂ ਆਉਣਾ ਆ, ਛੁੱਟੀ ਹੋਣੀ, ਫਿਰ ਅਸੀਂ ਲੰਚ ਕਰਨਾ 1:30 ਵਜੇ। ਪਾਸਤਾ ਸਪਗੈਤੀ ਪਾ ਦਿੱਤਾ ਆ, ਅਤੇ ਹੁਣ ਆਪ ਹੀ ਇਹ ਨਾ ਸੋਫਟ ਜਿੱਦਾਂ ਜਿੱਦਾਂ ਹੋਈ ਜਾਣਾ ਆਪਣੇ ਆਪ ਅੰਦਰ ਖਿਸਕੀ ਜਾਣਾ। ਇਹ ਹੋਊਗਾ ਪੱਕਣਾ, ਇੰਨੇ ਲਿਖਿਆ ਆ 14, ਅਤੇ ਜੇ ਤੁਸੀਂ ਖੜਮਾ ਜਿਹਾ ਪਾਸਤਾ ਰੱਖਣਾ 12 ਮਿੰਟ ਪਕਾਉਣਾ ਆ, ਜੇ ਤੁਸੀਂ ਪੂਰਾ ਇਹਨੂੰ ਸੋਫਟ ਜਿਹਾ ਚਾਹੀਦਾ ਆ ਤਾਂ 14 ਮਿੰਟ ਪਕਾਉਣਾ ਆ। ਹਰੇਕ ਪਾਸੇ ਦੇ ਪੈਕ ਉੱਪਰ ਲਿਖਿਆ ਹੁੰਦਾ ਆ ਕਿ ਕਿੰਨੇ ਮਿੰਟ ਇਹ ਆਪਾਂ ਬੋਇਲ ਕਰਨਾ ਆ। ਅਤੇ ਪਾਸਤਾ ਆਪੇ ਹੀ ਨਾ ਤਿਲਕ ਤਿਲਕ ਕੇ ਵਿੱਚ ਚਲ ਗਿਆ ਸਾਰਾ, ਅਤੇ ਹੁਣ ਮੈਂ ਛੇੜਾ ਦੇਣਾ ਇਹਨੂੰ ਮਾੜਾ ਜਿਹਾ ਘੁਮਾ ਦੇਵਾਂ। ਓਕੇ, ਇੱਕ ਗੱਲ ਹੋਰ, ਜੇ ਤੁਸੀਂ ਆਪਣੇ ਪਾਸਤੇ ਨੂੰ ਜ਼ਿਆਦਾ ਟੇਸਟੀ ਬਣਾਉਣਾ ਚਾਹੁੰਦੇ ਆ ਨਾ, ਅਤੇ ਇਹ ਵਾਲੀਆਂ ਫਰਮਾਜੋ ਵਾਲੀਆਂ ਸੋਫਟ ਜਿਹੀਆਂ ਟਿੱਕੀਆਂ ਆ, ਜਿਹੜੇ ਇੱਥੇ ਇਟਾਲੀਆ ਵਿੱਚ ਰਹਿੰਦੇ ਹੋਣੇ ਉਹਨਾਂ ਨੂੰ ਪਤਾ ਹੋਣਾ ਆ, ਇਹ ਸੋਫਟ ਵਾਲੀ ਫਰਮਾਜੋ ਆ, ਅਤੇ ਇਹਦੇ ਵਿੱਚ ਕੈਲਸ਼ੀਅਮ ਅਤੇ ਵਿਟਾਮਿਨ ਏ ਹੈਗਾ ਆ, ਅਤੇ ਇਹ ਨਾ ਪਾਸਤੇ ਦੇ ਸਵਾਦ ਨੂੰ ਹੋਰ ਵਧਾ ਦਿੰਦਾ ਆ।
ਅਤੇ ਇੱਕ ਗੱਲ ਹੋਰ ਕਿ ਜਿੱਦਾਂ ਹੁਣ ਮੇਰੇ ਕੋਲ ਫਰਮਾਜੋ ਨਹੀਂ ਹੈਗੀ ਜਿਹੜੀ ਪਾਸਤੇ 'ਤੇ ਪਾਈ ਦੀ ਆ ਚੀਜ਼ ਹੈ ਨਾ ਗਰੇਟਡ, ਉਹਦੀ ਜਗ੍ਹਾ ਫਿਰ ਮੈਂ ਇਹ ਪਾਊਂਗੀ। ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿੱਦਾਂ ਦੀ ਅੰਦਰੋਂ, ਇੱਦਾਂ ਦੀ ਆ। ਅਤੇ ਹੁਣ ਇਹ ਮੈਂ ਦੋਨੇ ਹੈ ਨਾ ਵਿੱਚ ਪਾ ਦਿੰਦੀ ਹਾਂ ਪਾਸਤੇ ਦੇ। ਓਕੇ, ਤਾਂ ਇਹ ਮੈਂ ਪਾਤੀ ਹੈ ਪਾਸਤੇ ਦੇ ਵਿੱਚ। ਇਹਦੇ ਨਾਲ ਨਾ ਪਾਸਤਾ ਜਿਹੜਾ ਹੈ ਕਰੇਮੋਸਾ ਜਿਹਾ ਹੋ ਜਾਣਾ ਆ, ਕ੍ਰੀਮੀ ਕ੍ਰੀਮੀ ਜਿੱਦਾਂ ਫੀਲ ਆਉਂਦੀ ਆ। ਪਾਸਤਾ ਬੋਇਲ ਹੋ ਗਿਆ, ਅਤੇ ਇਹ ਵਾਲੇ ਜਿਹੜੇ ਬਦਾਮ ਸੀ ਕ੍ਰਸ਼ ਕੀਤੇ ਆ ਨਾ, ਉਹ ਵੀ ਹੁਣ ਨਾਲ ਮਿਕਸ ਕਰ ਦਿੰਦੇ ਹਾਂ। ਓਕੇ, ਹੁਣ ਭੁੱਖ ਲੱਗ ਗਈ ਆ। ਕਿੰਨੀ ਮੈਨੂੰ ਤਾਂ ਨਹੀਂ ਲੱਗੀ, ਮੈਨੂੰ ਤਾਂ ਭਾਵਾਂ ਨਾ ਸਾਰਾ ਦਿਨ ਰੱਖ ਲਓ ਭੁੱਖੇ, ਪਤਾ ਨਹੀਂ ਮੈਨੂੰ ਭੁੱਖ ਨਹੀਂ ਲੱਗਦੀ। ਕਿਸੇ ਨੂੰ ਪਤਾ ਹੋਵੇ ਨਾ ਇੱਦਾਂ, ਮੈਨੂੰ ਦੱਸਿਓ ਕਿ ਮੈਂ ਕੀ ਖਾਵਾਂ ਕਿ ਮੈਨੂੰ ਭੁੱਖ ਲੱਗਣੀ ਸ਼ੁਰੂ ਹੋ ਜਾਵੇ। ਅਤੇ ਹੁਣ ਮੈਂ ਸਰਵ ਕਰਦਾ ਹਾਂ ਸਾਰਿਆਂ ਨੂੰ। ਜਿਹੜਾ ਮੈਂ ਆਹ ਵਾਲਾ 3 ਐਰੋ ਦਾ ਲਿਆ ਸੀ ਨਾ, ਇਹਦੇ ਵਿੱਚ ਇੱਕ ਕੈਂਡਲ ਸੀ ਨਤਾਲਿਆਂ, ਅਤੇ ਕ੍ਰਿਸਮਿਸ ਦੇ ਸਪੈਸ਼ਲ ਜਿੱਦਾਂ ਇੱਦਾਂ ਦੇ ਔਫਰ ਲੱਗਦੇ ਹੁੰਦੇ ਆ। ਇਹ ਜਿੱਦਾਂ ਆਪਾਂ ਕਿਚਨ ਵਿੱਚ ਸਿਬੋਣਾ, ਇਹਨੂੰ ਇੰਗਲਿਸ਼ ਵਿੱਚ ਕੀ ਕਹਿੰਦੇ ਪਤਾ ਨਹੀਂ ਹੁਣ ਮੈਨੂੰ, ਇਟਾਲੀਅਨ ਵਿੱਚ ਤਾਂ ਇਹਨੂੰ ਗ੍ਰੇਮਬਿਊਲੇ ਕਹਿੰਦੇ ਆ, ਦਾ ਕੁਚੀਨਾ। ਅਤੇ ਨਾਲ ਇਹਦੇ ਕੈਂਡਲ ਸਮੈਲ ਵਾਲੀ ਆ। ਓਕੇ, ਆਪਾਂ ਲਾਵਾਂਗੇ ਅਤੇ ਆਹ ਵਧੀਆ ਚੀਜ਼। ਘੁੰਮਣ ਗਏ ਗਏ ਹੈ ਨਾ ਅਸੀਂ, ਐਵੇਂ 100 ਐਰੋ ਖਰਚ ਆਏ ਆ। ਅਤੇ ਇਹ ਵਾਲੀ ਕੋਟੀ ਨਾ 5 ਐਰੋ ਦੀ ਲੱਗੀ ਸੀ, ਬੜੀ ਵਧੀਆ ਆ, ਬਹੁਤ ਸੋਫਟ ਆ, ਜਿੱਦਾਂ ਆਪਣੇ ਸੁਨੀਲ ਜੀ ਦੀ ਕੱਪੜਾ ਨਹੀਂ ਹੁੰਦਾ ਬੈਲਵਟ ਦਾ, ਉੱਦਾਂ ਦੀ ਆ। ਇਹ ਸਿਮੋਨਾ ਲਈ ਆ ਮੈਂ, ਅਤੇ ਮੱਲੋ ਜੋੜੀ ਹੈ ਨਾ ਮੈਂ ਵੀ ਲੈ ਲਿਆ। ਮੈਨੂੰ ਹੈ ਨਾ ਬੰਦ ਗਲੇ ਵਾਲੀਆਂ ਜਿਹੜੀਆਂ ਹੁੰਦੀਆਂ ਕੋਟੀਆਂ, ਉਹ ਬੜੀਆਂ ਵਧੀਆ ਲੱਗਦੀਆਂ। ਇਹ ਵੀ ਨਿੱਘੀ ਆ, ਸੋਫਟ ਆ। ਅਤੇ ਹੋਰ ਸਰੀਨਾ ਲਈ ਲਿਆਂਦੀ ਸੀ ਆਹ ਵਾਲੀ ਕੰਪਲੀਟ ਸੂਟ ਆ। ਇਹ ਹੁਣੇ ਮੈਂ ਦੇਖਿਆ ਕਿ ਇਹਦੀ ਹੈ ਨਾ ਬੋਰਜੇ ਜਿਹੜੀ ਆਹ ਵਾਲੀ ਲੱਗੀ ਆ, ਇਹ ਝੜਦੀ ਆ ਥੋੜ੍ਹੀ ਜਿਹੀ। ਹੁਣ ਮਸ਼ੀਨ ਨੇ ਤਾਂ ਪਤਾ ਨਹੀਂ ਕੀ ਕਰਨਾ ਜਦੋਂ ਧੋਣਾ ਆ। ਅਤੇ ਇਹਦੇ ਨਾਲ ਪਲਾਜ਼ੋ ਮਿਲਿਆ ਆ ਖੁੱਲ੍ਹੇ ਵਾਲਾ ਜਿੱਦਾਂ, ਪਲਾਜ਼ੋ ਆ, ਅਤੇ ਅੰਦਰੋਂ ਬਹੁਤ ਵਧੀਆ ਆ, ਨਿੱਘਾ ਆ, ਮੋਟਾ ਆ, ਸੋਹਣਾ ਆ, ਨਾਲ ਬੈਲਟ। ਖੋਲ੍ਹੋ ਚਾਦਰ, ਇਹ ਬਹੁਤ ਇਹਦਾ ਫਲਾਰ ਆ ਚਾਦਰ ਦਾ, ਬਹੁਤ ਵੱਡੀ ਆ। ਕਿੰਨੇ ਕਿੰਨੇ ਮੀਟਰ ਇੱਧਰ ਉੱਧਰ ਨੂੰ, ਨਾਲ ਸਰਾਣੇ ਆ, ਨਾਲ ਗੱਦੇ ਦਾ ਕਵਰ ਆ, ਇਹ ਵਾਲੇ ਸਰਾਣੇ ਆ। ਕਿੰਨੇ ਵੱਡੇ ਸਰਾਣੇ ਵੀ ਹੈ ਨਾ, ਦੇਖੋ ਕਿੰਨੇ ਲੰਬੇ ਆ, ਅਤੇ ਗੱਦੇ ਦਾ ਕਵਰ ਆ। ਹਾਂ, ਇਹ ਤਾਂ ਵਿਛਾ ਕੇ ਪਤਾ ਲੱਗੂ, ਪਹਿਲਾਂ ਤਾਂ ਮੈਂ ਵਾਸ਼ ਕਰਨੀ ਹੈ। ਅਤੇ ਦੇਖ ਲਈ ਤੁਸੀਂ ਮੇਰੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਤੁਹਾਨੂੰ ਮੇਰੀ ਵੀਡੀਓ ਦੱਸਣਾ, ਅਤੇ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਸ਼ੇਅਰ ਕਰਨਾ, ਅਤੇ ਦੇਖਣ ਲਈ ਮੇਰੀ ਵੀਡੀਓ ਤੁਹਾਡੇ ਸਾਰਿਆਂ ਦਾ ਸ਼ੁਕਰੀਆ।